नमस्कार ते सत श्री अकाल। तुसी देख रहे हो कोरोना दे वधदे होए केसेस दी ग्राउंड रिपोर्ट। मैं हां नेहा शर्मा। और पिछले 24 घंटिया दे विच पंजाब दे विच भी कोरोना दे केसेस लगातार वधदे जा रहे ने। और अगर आंकड़िया दी गल कीती जावे तो पिछले 24 घंटिया दे विच 4,970 नवे मामले जड़े ने पंजाब च दर्ज किए गए ने। सब तो ज़्यादा केसेस जड़े ने वो मोहाली और लुधियाने जिले दे विच आए ने। और अगर लुधियाने की गल की जाए तो 879 नवे केस दर्ज किए गए ने कोरोना दे। और मोहाली दे विच 692 नवे केस जड़े ने दर्ज किए गए ने। पटियाला की गल की जाए तो पटियाला 462 नवे केस आए हैं। और जलंधर के 422 नवे केस जड़े ने दर्ज किए गए हैं। अगर मौत के आंकड़िया की गल की जाए तो पिछले 24 घंटिया 69 लोग जड़े ने कोरोना के कारण अपनी जान जड़े ने खो चुके हैं। और अगर एक्टिव केसेस की गल की जाए तो पूरे पंजाब 38,886 लोग जड़े ने कोरोना के कारण जड़े ने पॉजिटिव पाए गए हैं। और अगर आंकड़े की गल की जाए होर तो पंजाब पुलिस वालों भी लगातार जड़ा है वो लोगों के खिलाफ कार्रवाई की जा रही हैगी। और 130 FIRs नवी जड़िया ने दर्ज की गई ने पिछले 24 घंटिया। और अगर पिछले एक महीने की गल की जाए तो 71,886 केसिस के लोगों के खिलाफ जड़ा है वो कार्रवाई की गई है जिन्होंने मास्क नहीं पाया। कोरोना की वधदी रफ्तार बनी चिंता का विषय। वो चाहे सूबा सरकार होवे वो चाहे सेहत विभाग होवे इस वेले हर कोई कोरोना की वधदी रफ्तार तो चिंतित है। उसनूं लैके कई तरह के आदेश जारी किए जा रहे हैं। उन्हां आदेशों की ग्राउंड जीरो की रिपोर्ट की है उस लई तुहानूं हुशियारपुर के सरकारी हस्पताल के हाल दिखाने हैं कि बीते कल की गल करिए बीते कल 210 नवे मामले सामने आए हैं और 5 मौत सामने आई हैं। सो बहुत तेजी के नाल जिहड़ा कोरोना पॉजिटिव मरीजों का आंकड़ा है वधदा नज़र आया। पर दीवे थले हनेरा एक कहावत है उसका साफ उदाहरण इत्थे तुसी हुशियारपुर के सरकारी हॉस्पिटल की OPD खिड़कियां के बाहर देख सकते हो। ये जिहड़े लोग हैं ये OPD सेवा लई इत्थे पर्ची कटांदे नज़र आ रहे हैं। ना ही इत्थे कोई सोशल डिस्टेंसिंग नज़र आ रही है और ना ही इत्थे कोई इदां दा मुलाजम नज़र आ रहा है जिहड़ा कि इन्हां नूं सोशल डिस्टेंसिंग करवा सके उन्हां हिदायतों की पालना करवा सके जिहड़ियां कि कोरोना के चलते बड़ियां अहम मनिया गईआं हन। सो चाहे दावे जिन्ने मर्जी किए जान पर ग्राउंड जीरो ते उन्होंने हले तक नहीं मनिया जा रहा है। जिस दियां तस्वीरें तुहानूं दिखाई दे रही हैं कि कोरोना की वधदी रफ्तार एक चिंता का विषय चाहे बनती जा रही है। सूबा सरकार वालों नवे ऐलान किए जा रहे हैं। नाइट करफ्यू का टाइम बढ़ाया गया है। वीकेंड लॉकडाउन के चलते एतवार पूर्ण बंद के आदेश जारी किए गए हैं। पर जिहड़ियां तस्वीरां हन ये हले तक होर ही कुछ बयान करदियां हन। तस्वीरां विच तुसीं देख सकते हो कि लोग जिहड़े हन हले भी उन्हां हिदायतां नूं समझदे दिखाई नहीं दे रहे जिहड़ियां कि कोरोना दे चलदे मुख बनियां जा रहियां हन। देश भर में कोरोना ने एक बार दोबारा फिर अपना प्रभाव दिखाना शुरू कर दिता है। तो पंजाब दे विच भी काफ़ी वड्डी तादाद दे विच जिहड़े आ पेशेंट आ पॉजिटिव वो सामने आ रहे हैं जिन्हों लैके सरकार काफ़ी चिंतित नज़र आ रही है। तो रात का करफ्यू का भी जरा ऐलान किया गया तो होस्पिटलों के भी सख्त देश जारी किए गए हैं भी जोड़े भी इतने कोरोना के पेशेंट आते हैं उन्होंने सही तरीके जरा ट्रीटमेंट जरा किया जाए। असी इस टाइम फिरोजपुर होस्पिटल खड़े हाँ जिते तुम दिखाने भी आपके जमीनी हकीकत की है। एक तो तुम देख सकते हो भी इस टाइम जी लंबी लाइन जी लगी है ये पेशेंट जड़े है दवाई लैन वास्ते अपनी जनरल दवाई लैन वास्ते इतने मत होस्पिटल आए हैं लेकिन कोई भी सोशल डिस्टेंस का कोई पालन हुंदा दिखाई नहीं दे रहा। तो कई चेहरों के उत्ते मास्क भी जड़े है वह दिखाई नहीं देंगे क्योंकि इतने लगता है भी जड़ा भी लोगों को हदायत देने वाला सिविल होस्पिटल खुद ही बीमार जड़ा इस पक्षों जड़ा वो दिखाई दे रहा कि जिन्हों लगता भी रोकने वाला ज इन्हों समझाने वाला कोई नजरी नहीं पै रहा ना ही अपने लैवल से इन्हों कोई मास्क दिता जा रहा। इतने लोग भी जो मौजूद इन्होंने गल करते सच ही लगता भी पूरा इंतजाम है सर जी इन्हों मैं आप क्या जो दवाई वंटते पे या दें पे जो दवाई उन्होंने नहीं मास्क पाए जेडे मुलाजम ने इतों के उन्होंने नहीं मास्क पाए। इन्हों मैं 3-4 बारी कहा रे कहते भी तू DC है इतों का दसो जी इन्हों समझाने की कोशिश करिए तो इस तरह करते हैं तो क्योंकि अं तो रोज़ वेखते हैं PTC न्यूज़ ये बहुत ज़्यादा सानू समझाते इस तरह नहीं इस तरह करो इन्हों के नाल अं बचे हैं तो जे इन्हों कहने तो नहीं मानते देख सकते हो भी किस तरह मतलब कि जो पेशेंट जो है भी वह भी काफ़ी हराश निराश जे नज़र आ रहे हैं। असं होर भी कोशिश करते हैं भी लोगों का गल कर जे लोग बोलते हैं भी आखिर इतने जे आए हैं उन्होंने की मुश्किल आने मतलब की लगता मुश्किल है जी सर जी दवाई सानू कई 5 दिन दिलते कई 2 दिन की दें दवाई 5-10 दिन 15 दिन इकट्ठी दवाई मिले तो बंदा चल 15 दिन आराम करता करे कम कार ही वेख सकता
ਇਹਦਾ ਕੰਮ ਨਹੀਂ ਵੇਖਿਆ ਜਾਂਦਾ ਜੀ ਇੱਕ ਇੰਤਜ਼ਾਮ ਨਾ ਇੰਤਜ਼ਾਮ ਇਹ ਤੁਸੀਂ ਆਪ ਜ਼ੁਬਾਨੀ ਸੁਣਿਆ ਵੀ ਜਿੱਥੇ ਡਾਕਟਰ ਦਾਅਵੇ ਕਰਦੇ ਪਏ ਆ ਕੁਝ ਪੇਸ਼ੈਂਟ ਇਹ ਵੀ ਕਹਿ ਰਿਹਾ ਵੀ ਖੁਦ ਹੀ ਜਿਹੜਾ ਸਟਾਫ ਹੈਗਾ ਉਹ ਸੋਸ਼ਲ ਡਿਸਟੈਂਸ ਆ ਵੀ ਇਹ ਕਰੋਨਾ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਪਾਲਣ ਜਿਹੜਾ ਖੁਦ ਹੀ ਨਹੀਂ ਕਰਦਾ ਪਿਆ ਅਤੇ ਲੋਕਾਂ ਤੋਂ ਇਹ ਕੀ ਹਦਾਇਤਾਂ ਦੇ ਕੇ ਤੇ ਉਹਨਾਂ ਦਾ ਪਾਲਣ ਕਰਵਾਉਣਗੇ ਕਰੋਨਾ ਮਹਾਮਾਰੀ ਦਾ ਦੌਰ ਚੱਲ ਰਿਹਾ ਔਰ ਪੰਜਾਬ ਸਰਕਾਰ ਵੱਲੋਂ ਕਰੋਨਾ ਨੂੰ ਲੈ ਕੇ ਕਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਅਸੀਂ ਇਸ ਵਕਤ ਮੌਜੂਦ ਹਾਂ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਜਿੱਥੇ ਕਿ ਕਰੋਨਾ ਵਾਸਤੇ ਵਾਰਡ ਬਣਾਇਆ ਗਿਆ ਔਰ ਇਹਨੂੰ L2 ਦੇ ਨਾਮ ਨਾਲ ਜਾਣਿਆ ਜਾਂਦਾ ਜਿੱਥੇ ਕਰੋਨਾ ਦੇ ਜਿਹੜੇ ਮਾਈਨਰ ਜਿਹੜੇ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਦਾਖਲ ਕੀਤਾ ਜਾ ਰਿਹਾ ਅਤੇ ਜੇਕਰ ਗੱਲ ਕੀਤੀ ਜਾਵੇ ਵੈਲਟੀਨੇਟਰਸ ਦੀ ਤਾਂ ਸਰਕਾਰ ਵੱਲੋਂ ਵੈਲਟੀਨੇਟਰ ਦੀ ਉਰੇ 1 ਵੈਲਟੀਨੇਟਰ ਦੀ ਸੁਵਿਧਾ ਮੌਜੂਦ ਨਹੀਂ ਹੈ ਐਨਥੀਸੀਆ ਦੇ 4 ਡਾਕਟਰ ਜ਼ਰੂਰ ਨੇ ਪਰ ਵੈਲਟੀਨੇਟਰ ਕੋਈ ਮੌਜੂਦ ਨਹੀਂ ਜੇਕਰ ਗੱਲ ਕੀਤੀ ਜਾਵੇ ਸਰਕਾਰ ਦੀਆਂ ਹਦਾਇਤਾਂ ਦੀ ਤੁਸੀਂ ਦੇਖ ਸਕਦੇ ਹੋ ਖੰਨਾ ਸਿਵਲ ਹਸਪਤਾਲ ਦੇ ਵਿੱਚ ਕਿੰਨੀ ਕੁ ਸਮਾਜਿਕ ਦੂਰੀ ਦਾ ਪਾਲਣਾ ਕੀਤੀ ਜਾ ਰਹੀ ਹੈ ਔਰ ਕਿੰਨਾ ਕੁ ਸਮਝਾਇਆ ਜਾ ਰਿਹਾ ਉਹ ਤੁਹਾਡੇ ਸਾਹਮਣੇ ਇਹ ਤਸਵੀਰਾਂ ਨੇ ਖੰਨਾ ਸਿਵਲ ਹਸਪਤਾਲ ਦੇ ਜਿੱਥੇ ਪਰਚੀ ਕੱਟੀ ਜਾਂਦੀ ਹੈ ਉੱਥੇ ਕਾਊਂਟਰ ਦੀਆਂ ਅਤੇ ਇੱਥੇ ਸਮਾਜਿਕ ਦੂਰੀ ਤੁਸੀਂ ਖੁਦ ਅੰਦਾਜ਼ਾ ਲਗਾ ਰਹੇ ਹੋ ਜੇ ਸਿਵਲ ਹਸਪਤਾਲ ਦੇ ਵਿੱਚ ਇਹ ਹਾਲਾਤ ਨੇ ਵੀ ਇਸ ਤਰੀਕੇ ਨਾਲ ਜਾਗਰੂਕ ਕੀਤਾ ਜਾ ਰਿਹਾ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਕਰੋਨਾ ਮਹਾਂਮਾਰੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਅਦਾਰੇ ਔਰ ਸਿਵਲ ਹਸਪਤਾਲ ਜਿੱਥੇ ਇਲਾਜ ਹੋਣਾ ਜੇ ਉੱਥੇ ਹੀ ਸਮਾਜਿਕ ਦੂਰੀ ਦੇ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ ਤਾਂ ਹੋਰ ਜਗ੍ਹਾ 'ਤੇ ਕੀ ਹਾਲਾਤ ਹੋਣਗੇ ਸਰਕਾਰ ਵੱਲੋਂ ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਪੂਰੀਆਂ ਸਹੂਲਤਾਂ ਪੂਰੀ ਗਾਈਡਲਾਈਨਸ ਦੀ ਪਾਲਣਾ ਕੀਤੀ ਜਾਂਦੀ ਹੈ ਪਰ ਸਰਕਾਰੀ ਦਫ਼ਤਰਾਂ ਦਾ ਤੁਸੀਂ ਹਾਲ ਦੇਖ ਲਓ ਸੁਵਿਧਾਵਾਂ ਕਿਹੋ ਜਿਹੀਆਂ ਨੇ ਕੋਵਿਡ ਦੇ ਮਾਮਲੇ ਵਿੱਚ ਜਿੱਥੇ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਇਸ ਵੇਲੇ ਤੁਹਾਨੂੰ 6 ਫੇਸ ਹਸਪੀਟਲ ਦੀ ਇੱਕ ਤਸਵੀਰ ਦਿਖਾਉਣਾ ਚਾਹਾਂਗੇ ਕਿ ਰਜਿਸਟ੍ਰੇਸ਼ਨ ਕਾਊਂਟਰ ਬਣਾਇਆ ਗਿਆ ਲੇਕਿਨ ਜਿੱਥੇ ਕੋਵਿਡ ਨੂੰ ਚੱਲ ਰਹੇ ਬਾਰ ਬਾਰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹੈ ਕਿ ਸੋਸ਼ਲ ਡਿਸਟੈਂਸ ਮੇਨਟੇਨ ਕੀਤਾ ਜਾਵੇ ਲੇਕਿਨ ਇਹ ਤਸਵੀਰਾਂ ਕੁਝ ਅਲੱਗ ਹੀ ਬਿਆਨ ਕਰ ਰਹੀਆਂ ਹੈ ਅਤੇ ਕਿਸੇ ਵੀ ਤਰੀਕੇ ਦਾ ਕੋਈ ਸੋਸ਼ਲ ਡਿਸਟੈਂਸ ਮੇਨਟੇਨ ਨਹੀਂ ਕੀਤਾ ਜਾ ਰਿਹਾ ਹੈ ਜਿਸ ਤਰੀਕੇ ਦੇ ਨਾਲ ਭੀੜ ਇੱਥੇ ਲੱਗੀ ਹੋਈ ਹੈ ਔਰ ਸਾਫ਼ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਕੋਵਿਡ ਜਿਹੜੀ ਬਿਮਾਰੀ ਦੇ ਲਈ ਸਰਕਾਰਾਂ ਵੀ ਕਹਿ ਰਹੀਆਂ ਹੈ ਪ੍ਰਸ਼ਾਸਨ ਵੀ ਕਹਿ ਰਿਹਾ ਸਿਹਤ ਵਿਭਾਗ ਵੀ ਕਹਿ ਰਿਹਾ ਲੇਕਿਨ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਸੋਸ਼ਲ ਡਿਸਟੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਲੇਕਿਨ ਉਸ ਤੋਂ ਬਾਵਜੂਦ ਵੀ ਇੱਥੇ ਕੋਈ ਸੋਸ਼ਲ ਡਿਸਟੈਂਸ ਮੇਨਟੇਨ ਨਹੀਂ ਕੀਤਾ ਜਾ ਰਿਹਾ ਹੈ ਲੋਕ ਲਗਾਤਾਰ ਪਰਚੀਆਂ ਕਟਵਾ ਰਹੇ ਨੇ ਉੱਪਰੋਂ ਨਾਲ ਖੜੇ ਰੱਖੇ ਭਾਅ ਜੀ ਕੀ ਲੱਗਦਾ ਕਿ ਸੋਸ਼ਲ ਡਿਸਟੈਂਸ ਮੇਨਟੇਨ ਹੋਣਾ ਚਾਹੀਦਾ ਸੀ ਮੈਡਮ ਜੀ ਹੋਣਾ ਤਾਂ ਚਾਹੀਦਾ ਜੀ ਵੈਸੇ ਸਾਰੇ ਮਜਬੂਰ ਬੰਦੇ ਆ ਮਜਬੂਰੇ ਬੰਦਾ ਲਾਈਨ ਦੇ ਵਿੱਚ ਖੜੇ ਆ ਤਾਂ ਆਪਕੋ ਕੀ ਲੱਗਤਾ ਜਿਸ ਤਰੀਕੇ ਸੇ ਇਹ ਭੀੜ ਹੈ ਕਹਾ ਜਾ ਰਿਹਾ ਕਿ ਇਤਨੀ ਭੀੜ ਨਹੀਂ ਲਗਾਨੀ ਚਾਹੀਏ ਡਿਸਟੈਂਸ ਮੇਨਟੇਨ ਕਰਨਾ ਚਾਹੀਏ ਕੋਵਿਡ ਬਹੁਤ ਜ਼ਿਆਦਾ ਫੈਲ ਰਿਹਾ ਆਪਕੋ ਲੋਕੋ ਲੱਗਤਾ ਕਿ ਡਿਸਟੈਂਸ ਮੇਨਟੇਨ ਹੋਣਾ ਚਾਹੀਏ ਥਾ ਹਾਂਜੀ ਮੈਮ ਹੋਣਾ ਚਾਹੀਏ ਫਿਰ ਕਿਉਂ ਨਹੀਂ ਮੇਨਟੇਨ ਕੀਤਾ ਜਾ ਰਿਹਾ ਮੈਮ ਕੋਈ ਮੇਨਟੇਨ ਕਰਨੇ ਕੇ ਲਿਏ ਯਹਾਂ ਪੇ ਕੋਈ ਇੱਕ ਪ੍ਰਸ਼ਾਸਨ ਹੋਣਾ ਚਾਹੀਏ ਆਪ ਲੋਗੋ ਕੀ ਜ਼ਿੰਮੇਵਾਰੀ ਨਹੀਂ ਬਣਤੀ ਹੈ ਕਿਉਂਕਿ ਕੋਵਿਡ ਕਾ ਪ੍ਰਸ਼ਾਸਨ ਕੋ ਹੀ ਹੋਤਾ ਆਪ ਕੋਵਿਡ ਤਾਂ ਆਪ ਲੋਗੋ ਕੋ ਗਾ ਨਹੀਂ ਲੱਗਤਾ ਕਿ ਪ੍ਰੋਟੋਕਾਲ ਕੋ ਫਾਲੋ ਕਰਨਾ ਚਾਹੀਏ ਹਾਂਜੀ ਮੈਮ ਕਰਨਾ ਤਾਂ ਚਾਹੀਏ ਪ੍ਰੋਟੋਕਾਲ ਨੂੰ ਫਾਲੋ ਕਰਨਾ ਚਾਹੀਦਾ ਤੁਹਾਨੂੰ ਇੱਕ ਇੱਧਰ ਦੀ ਵੀ ਤਸਵੀਰ ਦਿਖਾਉਣਾ ਚਾਹਾਂਗੇ ਸ਼ਾਇਦ ਇੱਥੇ ਤੇ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ ਕਿਸੇ ਵੀ ਤਰੀਕੇ ਦਾ ਕੋਈ ਸੋਸ਼ਲ ਡਿਸਟੈਂਸ ਨਹੀਂ ਹੈ ਜਦਕਿ ਬਾਰ ਬਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਸੋਸ਼ਲ ਡਿਸਟੈਂਸ ਪ੍ਰੋਪਰ ਤਰੀਕੇ ਨਾਲ ਮੇਨਟੇਨ ਕੀਤਾ ਜਾਏ ਤਾਂ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ ਲੇਕਿਨ ਲੋਕਾਂ ਨੂੰ ਸ਼ਾਇਦ ਸਮਝਣ ਦੀ ਜ਼ਰੂਰਤ ਵੀ ਹੈ ਲੇਕਿਨ ਇਹ ਤਸਵੀਰਾਂ ਕੁਝ ਹੋਰ ਹੈ ਮੈਮ ਆਪਸੇ ਜਾਣਨਾ ਚਾਹੇਂਗੇ ਆਪਕੋ ਨਹੀਂ ਲੱਗਤਾ ਕਿ ਸੋਸ਼ਲ ਡਿਸਟੈਂਸ ਨਹੀਂ ਮੇਨਟੇਨ ਕੀਤਾ ਗਿਆ ਹੈ ਇਹ ਮਾਨ ਨਹੀਂ ਰਹੇ ਲੋਕ ਹੀ ਨਹੀਂ ਆਗਿਆ ਗਿਆ ਜਾ ਰਹੇ ਹਨ ਯਹਾਂ ਪੇ ਕੋਈ ਖੜਾ ਹੋ ਜੈਸੇ ਤੋ ਐਕਸਕਿਊਜ਼ ਦੇ ਉੱਪਰ ਐਕਸਕਿਊਜ਼ ਦਿੱਤੇ ਜਾਂਦੇ ਹੈ ਲੋਕੀ ਨਹੀਂ ਮੰਨ ਰਹੇ ਕਿਸੇ ਦਾ ਕਹਿਣਾ ਕਿ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈ ਸਿਹਤ ਵਿਭਾਗ ਦਾ ਇੱਥੇ ਬੰਦਾ ਲੇਕਿਨ ਜ਼ਿੰਮੇਵਾਰੀ ਆਪਣੀ ਬਣਦੀ ਹੈ ਕਿ ਸੋਸ਼ਲ ਡਿਸਟੈਂਸ ਮੇਨਟੇਨ ਕਰਕੇ ਕਿਉਂਕਿ ਬਿਮਾਰੀ ਖੁਦ ਨੂੰ ਹੀ ਹੋਏਗੀ ਉਸਦੇ ਨਾਲ ਹੋਰ ਵੀ ਲੋਕਾਂ ਨੂੰ ਸਪਰੈਡ ਹੋਏਗੀ ਇਸ ਲਈ ਅਜਿਹੇ ਵਿੱਚ ਪਹਿਲੀ ਜ਼ਿੰਮੇਵਾਰੀ ਆਪਣੀ ਬਣਦੀ ਹੈ ਕਿ ਸੋਸ਼ਲ ਡਿਸਟੈਂਸ ਮੇਨਟੇਨ ਕੀਤਾ ਜਾਵੇ ਕਰੋਨਾ ਵਾਇਰਸ ਦੇ ਕੇਸਾਂ ਦੇ ਵਿੱਚ ਦਿਨੋ ਦਿਨ ਵਾਧਾ ਹੁੰਦਾ ਜਾ ਰਿਹਾ ਹੈ ਜੇ ਜਿਸ ਨੂੰ ਲੈ ਕੇ ਜੇ ਕੇਸਾਂ ਦੀ ਗੱਲ ਕੀਤੀ ਜਾਵੇ ਕਰੋਨਾ ਦੇ ਕੇਸਾਂ ਦੀ ਤਾਂ ਬਹੁਤ ਸਾਰੇ ਕੇਸ ਸਾਹਮਣੇ ਆ ਰਹੇ ਨੇ ਅਸੀਂ ਇਸ ਵਕਤ ਸਿਵਲ ਹਸਪਤਾਲ ਅਜਨਾਲਾ ਵਿਖੇ ਮੌਜੂਦ ਹਾਂ ਜਿੱਥੇ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਵਿਖਾਵਾਂਗੇ ਕਿ ਕਿਸ ਤਰੀਕੇ ਦੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਸਿਵਲ ਹਸਪਤਾਲ ਦੇ ਵਿੱਚ ਇਹ ਸਿਵਲ ਹਸਪਤਾਲ ਦੀ ਐਂਟਰੈਂਸ ਹੈ ਅਤੇ ਇਸ ਤੋਂ ਬਾਅਦ ਜਿਹੜਾ ਵਾ ਅੰਦਰ ਜਿਹੜਾ ਵਾ ਹਰ ਆਉਣ ਵਾਲੇ ਮਰੀਜ਼ ਦੀ ਪਰਚੀ ਕੱਟੀ ਜਾਂਦੀ ਹੈ ਅਤੇ ਇੱਥੇ ਜਿਹੜਾ ਸਪੈਸ਼ਲ ਹਸਪਤਾਲ ਵੱਲੋਂ ਸਟਾਫ ਲਗਾਇਆ ਗਿਆ ਹੈ ਜਿਹੜਾ ਇਹਨਾਂ ਨੂੰ ਸੋਸ਼ਲ ਡਿਸਟੈਂਸ ਦੀ ਪਾਲਣਾ ਕਰਾਉਂਦਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਮਾਸਕ ਪਹਿਨ ਕੇ ਰੱਖਣ ਅਤੇ ਸੋਸ਼ਲ ਡਿਸਟੈਂਸ ਬਣਾ ਕੇ ਰੱਖਣ ਸਪੈਸ਼ਲ ਸਿਵਲ ਹਸਪਤਾਲ ਵੱਲੋਂ ਕੋਲੇ ਲਗਾਏ ਗਏ ਨੇ ਕਿ ਇਹਨਾਂ ਦੇ ਵਿੱਚ ਖੜਨਾ ਹੈ ਅਤੇ ਸਿਵਲ ਹਸਪਤਾਲ ਦੇ ਜਿਹੜੇ ਰੂਲਸ ਨੇ ਉਹਨਾਂ ਦੀ ਪਾਲਣਾ ਕਰਨੀ ਹੈ ਸਾਡੇ ਨਾਲ ਸਿਵਲ ਹਸਪਤਾਲ ਅਜਨਾਲਾ ਦੇ SMO ਮੌਜੂਦ ਨੇ ਸਰ ਕਿਸ ਕਿਤੇ ਦੇ ਇੰਤਜ਼ਾਮ ਕੀਤੇ ਗਏ ਨੇ ਕੀ ਕੀਤਾ ਗਿਆ ਇਹ ਇੰਤਜ਼ਾਮ ਜਿਹੜੇ ਸਿਵਲ ਹਸਪਤਾਲ 'ਚ ਕਰੋਨਾ ਨੂੰ ਲੈ ਸਿਵਲ ਹਸਪਤਾਲ ਅਜਨਾਲਾ ਦੇ ਵਿੱਚ ਆਮ ਜਿਹੜੇ ਪੇਸ਼ੈਂਟ ਸੜਕੋਂ ਆ ਰਹੇ ਹੈਗੇ ਨੇ ਉਹਨਾਂ ਨੂੰ ਸੋਸ਼ਲ ਡਿਸਟੈਂਸਿੰਗ ਦੇ ਬਾਰੇ ਅਵੇਅਰ ਕੀਤਾ ਜਾਂਦਾ ਸਾਰਿਆਂ ਨੂੰ ਕਿਹਾ ਜਾਂਦਾ ਵੀ ਮਾਸਕ ਲਗਾ ਕੇ ਰੱਖਣ ਅਤੇ ਬਿਨਾਂ ਕੰਮ ਤੋਂ ਇਸ ਹਸਪਤਾਲ ਦੇ ਵਿੱਚ ਨਾ ਆਉਣ
दूसरे सारे मरीज जिहड़े ने उन्हां दा इलाज चल रहा हैगा। जिहड़ियां सर्जरियां ऑपरेशन होंदे सी इलैक्टिव सर्जरी जिहड़ी कहिंदे आ वी ओह बंद ने। होर केसां दी गल कीती जावे कि रिपोर्ट टैसट किटां दी गल कीती किन्ने क जिहड़े डेली इत्थे जिहड़े वा टैसट कीते जांदे ने करोना दी वजह रेशो किन्नी क्या जिहड़ी पॉजिटिव आउंदी। साढ़े हस्पताल नूं जिहड़ा हैगा 200 टैसट करन दा रोज़ दा टारगेट दित्ता गया हैगा, पर साढ़े इत्थे टैसट जिहड़े ने 200 तों ज़्यादा गिनती दे विच रोज़ हुंदे ने, जिन्हां दे विचों तकरीबन 10 दे करीब रोज़ इत्थे एवरेज पॉजिटिव केस आ रहे हैगे ने। जिहड़े पॉजिटिव केस अजनाला दे आउंदे हैगे ने, जिहड़े जिन्हां नूं ज़्यादा कोई सिमटम्स नहीं हुंदे उन्हां नूं घर दे विच ही पंजाब सरकार वाला द्वारा दित्ती गई करोना किट जिहड़ी आ उह दित्ती जांदी आ ते उन्हां नूं आइसोलेशन दे विच रहिण दी हदायत कीती जांदी आ। जिहड़ा वी इत्थों कोई मरीज आउंदा है उहनूं सिद्धा अमृतसर रैफर कर दिता जाता है। सरकार वालों बड़े बड़े दावे किए जाते हैं कि सेहत सहूलत हस्पताल के अंदर दित्तियां जा रही ने, पर जे ग्राउंड जीरो तो अजनाला सरहदी खेत्र की गल की जाए तो इतने कोई यहोजा प्रबंध नहीं है जिथे जे कोई एमरजेंसी मरीज आता है तो उसू दाखिल किया जाए, उसू दाखिल कर बजाय सीधा अमृतसर रैफर किया जाता है। इतने ना तो कोई ICU कोई का प्रबंध है ना ऑक्सीजन का प्रबंध है, जोड़ा भी कोई मरीज आता है उन्होंने सीधा अमृतसर रैफर किया जाता है। ਕੋਰੋਨਾ ਦੇ ਮਾਮਲੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਅਗਰ ਮੁਹਾਲੀ ਦੀ ਗੱਲ ਕੀਤੀ ਜਾਵੇ ਇਸ ਵੇਲੇ ਅਸੀਂ 6 ਫੇਸ ਹਸਪੀਟਲ ਵਿਖੇ ਖੜ੍ਹੇ ਹਾਂ, ਇੱਥੇ ਡਾਕਟਰਸ ਦੀ ਟੀਮ ਵੀ ਮੌਜੂਦ ਹੈ। ਤੁਹਾਡੇ ਸਾਹਮਣੇ ਜਿਹੜੀ ਤਸਵੀਰਾਂ ਹੈ ਇਹ ਹੈ ਕਿ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ, ਕੋਵਿਡ ਟੈਸਟਿੰਗ ਦਾ ਜਿਹੜਾ ਸੈਂਪਲਿੰਗ ਦਾ ਉਹ ਬਣਾਇਆ ਗਿਆ। ਹਾਲਾਂਕਿ ਲੰਬੀ ਲੰਬੀ ਕਤਾਰਾਂ ਹੈ ਲਗਾਤਾਰ ਕਿਉਂਕਿ ਮਾਮਲੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਔਰ ਕਿਸ ਤਰੀਕੇ ਦੀ ਫੈਸਿਲਿਟੀ ਸਾਡੇ ਨਾਲ ਗੱਲ ਕਰਨ ਦੇ ਲਈ ਇੱਥੇ ਜਿਹੜੇ ਸੀਨੀਅਰ ਡਾਕਟਰ ਡਾਕਟਰ ਚੀਮਾ ਸਰ ਮੌਜੂਦ ਹੈ, ਸਰ ਤੁਹਾਡੇ ਕੋਲ ਜਾਣਨਾ ਚਾਹਾਂਗੇ ਲਗਾਤਾਰ ਮਾਮਲੇ ਵਿੱਚ ਬੇਸ਼ੱਕ ਬਹੁਤ ਇਜ਼ਾਫਾ ਹੁੰਦਾ ਜਾ ਰਿਹਾ, ਕੀ ਲੱਗਦਾ ਹੈ ਕਿ ਕਿੰਨੀ ਫੈਸਿਲਿਟੀਜ਼ ਹੋਰ ਵਧਾਉਣ ਦੀ ਇੱਥੇ ਜ਼ਰੂਰਤ ਹੈ? ਕਿਉਂਕਿ ਸਰ ਦੇਖਿਆ ਜਾ ਰਿਹਾ ਕਿ ਮੋਹਾਲੀ ਦੇ ਸ਼ਮਸ਼ਾਨ ਘਾਟ ਵਿੱਚ ਵੀ ਬਹੁਤ ਕਮੀ ਹੁਣ ਜਿਹੜੀ ਕਿ ਕਮੀ ਦੇਖਣ ਨੂੰ ਮਿਲ ਰਹੀ ਹੈ। ਕਮੀ ਇਸ ਚੀਜ਼ ਦੀ ਕਿ ਉੱਥੇ ਲੋਕਾਂ ਨੂੰ ਲਾਸ਼ਾਂ ਜਲਾਉਣ ਦੇ ਲਈ ਸਮਾਂ ਨਹੀਂ ਮਿਲ ਰਿਹਾ ਹੈ। ਅਗਰ ਮੋਹਾਲੀ 6 ਫੇਸ ਹਸਪੀਟਲ ਦੀ ਗੱਲ ਕੀਤੀ ਜਾਵੇ ਕਿਸ ਤਰੀਕੇ ਦੀ ਫੈਸਿਲਿਟੀਜ਼ ਹੈ, ਕਿ ਕੋਵਿਡ ਸੈਂਪਲਿੰਗ ਵਧਾਈ ਜਾ ਰਹੀ ਹੈ, ਟੀਮਸ ਵਧਾਈ ਜਾ ਰਹੀ ਹੈ, ਕਿਸ ਤਰੀਕੇ ਤੁਸੀਂ ਜਾਇਜ਼ਾ ਲੈ ਰਹੇ ਹੋ ਅੱਜ? ਕੋਵਿਡ ਸੈਂਪਲਿੰਗ ਤਾਂ ਚਲੋ ਲੋਕ ਕਾਫੀ ਅਵੇਅਰ ਹੈ ਕੋਵਿਡ ਸੈਂਪਲਿੰਗ 'ਚ, ਜਿਹੜੀ ਲੋਕਾਂ 'ਚ ਇੱਕੋ ਪ੍ਰੋਬਲਮ ਹੈ ਵੀ ਸੋਸ਼ਲ ਡਿਸਟੈਂਸਿੰਗ ਅਤੇ ਮਾਸਕ ਦੀ ਵਰਤੋਂ ਜ਼ਿਆਦਾ ਨਹੀਂ ਕਰਦੇ, ਉਹਦੇ ਕਰਕੇ ਕੇਸਾਂ 'ਚ ਜ਼ਿਆਦਾ ਦਿਨ ਬ ਦਿਨ ਵਾਧਾ ਨਜ਼ਰ ਆ ਰਿਹਾ। ਸਾਡੇ ਮੰਤਰੀ ਸਾਹਿਬ ਨੇ ਸਾਡੇ ਡਿਸਟ੍ਰਿਕਟ ਹੋਸਪਿਟਲ ਨੂੰ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਹੋਈਆਂ, ਅਸੀਂ 60 ਬੈੱਡ ਦਾ ਇੱਥੇ ਆਈਸੋਲੇਸ਼ਨ L2 ਲੈਵਲ ਦਾ ਕ੍ਰੀਏਟ ਕੀਤਾ ਹੋਇਆ, ਅਤੇ ਜਿਹਦੇ 'ਚ ਤਕਰੀਬਨ 15-20 ਪੇਸ਼ੈਂਟ ਸਾਡੇ ਕੋਲ ਰੋਜ਼ ਜਿਹੜੇ ਉਹ ਆਕਸੀਜਨ ਵਾਲੇ, ਜਿਨ੍ਹਾਂ ਦੇ 7-8 ਲੀਟਰ ਆਕਸੀਜਨ ਚੱਲ ਰਹੀ ਹੈ, ਉਹ ਸਾਰੀਆਂ ਫੈਸਿਲਿਟੀਆਂ ਸਾਡੇ ਕੋਲ ਹੈਗੀਆਂ। ਇਸ ਕਰਕੇ ਮੈਂ ਜਨਤਾ ਨੂੰ ਆਮ ਨੂੰ ਇਹੋ ਹੀ ਅਪੀਲ ਕਰੂੰਗਾ ਵੀ ਆਪਣੀਆਂ ਜਿਹੜੀਆਂ 3 ਚੀਜ਼ਾਂ ਆਪਾਂ ਕਰੋਨਾ ਤੋਂ ਜਿਹੜੀਆਂ ਸਾਨੂੰ ਬਚਾ ਸਕਦੀਆਂ ਮੇਨ, ਉਹਦਾ ਜ਼ਰੂਰ ਧਿਆਨ ਰੱਖੋ, ਮਤਲਬ ਮਾਸਕ ਜ਼ਰੂਰ ਪਾਓ, ਸੋਸ਼ਲ ਡਿਸਟੈਂਸਿੰਗ ਰੱਖੋ, ਹੱਥ ਧੋਵੋ, ਹੱਥ ਸੈਨੇਟਾਈਜ਼ ਜ਼ਰੂਰ ਕਰੋ। ਦੇਸ਼ ਅੰਦਰ ਕਰੋਨਾ ਦੀ ਦੂਜੀ ਲਹਿਰ ਸ਼ੁਰੂ ਹੋ ਗਈ ਹੈ, ਜਿਸ ਨੂੰ ਲੈ ਕੇ ਸਰਕਾਰਾਂ ਜਿੱਥੇ ਚਿੰਤਾ 'ਚ ਨੇ ਉੱਥੇ ਸਤਰ ਵੀ ਨੇ, ਅਤੇ ਲੋਕਾਂ ਦੀ ਹਿਫਾਜ਼ਤ ਲਈ ਵੱਖ ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਅਸੀਂ ਮੌਜੂਦ ਹਾਂ ਇਸ ਵਕਤ ਤਲਵੰਡੀ ਸਾਬੋ ਦੇ ਸਿਵਲ ਹਸਪਤਾਲ ਵਿੱਚ, ਜਿੱਥੇ ਪਿਛਲੇ ਦਿਨਾਂ ਨਾਲੋਂ ਟੈਸਟਿੰਗ ਵਿੱਚ ਤੇਜ਼ੀ ਕੀਤੀ ਗਈ ਹੈ। ਕਰੋਨਾ ਵਾਇਰਸ ਦੀ ਟੈਸਟਿੰਗ ਹੈ ਜਿਹੜੀ ਕਾਫੀ ਵੱਡੀ ਪੱਧਰ 'ਤੇ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਤਲਵੰਡੀ ਸਾਬੋ ਦੇ ਟੈਸਟਿੰਗ ਸੈਂਟਰ ਦੀਆਂ, ਜਿੱਥੇ ਕਿ ਮਰੀਜ਼ਾਂ ਦਾ ਜਿਹੜਾ ਟੈਸਟ ਕੀਤਾ ਜਾਂਦਾ, ਲੋਕਾਂ ਦਾ ਜਿਹੜਾ ਕਰੋਨਾ ਟੈਸਟ ਹੈ ਇੱਥੇ ਵੱਡੀ ਪੱਧਰ 'ਤੇ ਕੀਤਾ ਜਾਂਦਾ ਹੈ। ਅਲੱਗ ਅਲੱਗ ਕੈਂਪ ਵੀ ਲਾਏ ਜਾਂਦੇ ਨੇ, ਨਾਕਾਬੰਦੀ ਦੌਰਾਨ ਵੀ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਵੀ ਲੋਕਾਂ ਦੇ ਜਿਹੜੇ ਕਰੋਨਾ ਟੈਸਟ ਕਰਾਉਂਦੇ ਨੇ। ਕਿੱਟਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਨੇ ਇੱਥੇ ਮੌਜੂਦ ਨੇ ਜਿਹੜੇ ਕਿੱਟ 'ਚ, ਅਤੇ ਕਰੋਨਾ ਟੈਸਟ ਜਿਹੜੇ ਸ਼ੁਰੂ ਕਰਨ ਜਾ ਰਹੇ ਨੇ। ਪਰ ਡਾਕਟਰ ਸਾਹਿਬ ਨਾਲ ਗੱਲ ਕਰ ਲੈਣ, ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਟੈਸਟਿੰਗ ਕਰਦੇ ਹੈਗੇ ਉੱਥੇ, ਕਿ ਕਿੰਨੇ ਕੁ ਲੋਕ ਪਹਿਲਾਂ ਨਾਲੋਂ ਕਿੰਨੇ ਕੁ ਵੱਧ ਆਉਣ ਲੱਗੇ ਸੈਂਪਲਿੰਗ? ਮਤਲਬ ਹੁਣ ਦਿਨੋਂ ਦਿਨ ਕੀ ਹੈ, ਅਸੀਂ ਸਾਡਾ ਇਹੀ ਟਾਰਗੇਟ ਹੈ ਵੀ ਜਿਹੜੀ ਸੈਂਪਲਿੰਗ ਹੈ ਉਹ ਦਿਨੋਂ ਦਿਨ ਕੀ ਹੈ, ਲੋਕਾਂ ਨੂੰ ਮੋਟੀਵੇਟ ਕੀਤਾ ਜਾਵੇ, ਵੱਧੋ ਵੱਧ ਟੈਸਟ ਕਰਵਾਏ ਜਾਣ ਤਾਂ ਕਿ ਇਸ COVID-19 ਮਹਾਂਮਾਰੀ ਨੂੰ ਰੋਕਿਆ ਜਾ ਸਕੇ। ਇਹ ਜਿਹੜੇ ਸਾਡੇ ਟੈਸਟ ਹੈ, ਰੈਪਿਡ ਟੈਸਟ ਐਂਡ RT-PCR, ਇਹ ਤਲਵੰਡੀ ਸਾਬੋ SDH, ਮਤਲਬ ਡੇਲੀ ਇੱਥੇ ਕੀ ਹੈ 150 ਦਾ ਮਤਲਬ ਟਾਰਗੇਟ ਹੈ, ਸੈਂਪਲਿੰਗ ਹੁੰਦੀ ਹੈ ਮੌੜ ਮੰਡੀ CHC ਅਤੇ ਰਾਮਾ ਮੰਡੀ CHC, ਇੱਥੇ ਤਿੰਨੋਂ ਜਗ੍ਹਾ 'ਤੇ ਮਤਲਬ ਡੇਲੀ ਜਿਹੜੀ ਮਤਲਬ ਸੈਂਪਲਿੰਗ ਹੈ RT-PCR ਅਤੇ ਰੈਡ ਟੈਸਟ ਇਹ ਹੋ ਰਹੇ ਨੇ। ਬਾਕੀ ਮਤਲਬ ਜਿੱਥੋਂ ਵੀ ਕਿਤੋਂ ਇੰਸਟੀਚਿਊਟਸ ਵਗੈਰਾ ਤੋਂ ਕਾਲ ਆਉਂਦੀ ਹੈ, ਜਿੱਦਾਂ ਨਾਕੇ ਵਗੈਰਾ ਤੋਂ, ਉੱਥੇ ਵੀ ਕੀ ਹੈ ਮਤਲਬ ਮੋਬਾਈਲ ਟੀਮ ਭੇਜੀ ਜਾਂਦੀ ਹੈ ਵੀ ਤਾਂ ਕਿ ਉੱਥੇ RT-PCR ਅਕੋਰਡਿੰਗ ਟੂ ਨੀਡ ਮਤਲਬ ਰੈਪਿਡ ਟੈਸਟ ਕੀਤੇ ਜਾਣ। ਬਾਕੀ ਮਤਲਬ ਇਸ ਕਿੰਨੇ ਕੁ ਆ ਰਹੇ ਨੇ ਪੋਜ਼ੀਟਿਵ, ਕਿੰਨੇ ਕੁ ਲੋਕ ਆ ਰਹੇ ਨੇ, ਜਿਸ ਤਰ੍ਹਾਂ ਵਿਸਾਖੀ ਮੇਲਾ ਲੰਘ ਕੇ ਗਿਆ ਇੱਥੇ, ਅਤੇ ਤੁਸੀਂ ਪਿਛਲੇ ਦਿਨ SDM ਦਫ਼ਤਰ ਵੀ ਕੀਤੇ, ਕੋਈ ਹਾਂਜੀ ਸਰ ਹਾਂਜੀ ਸੰਸਥਾਵਾਂ 'ਤੇ ਵੀ ਤੁਸੀਂ ਚੈੱਕਅਪ ਕੀਤਾ ਹੈਗਾ, ਕਿੰਨੇ ਕੁ ਪੋਜ਼ੀਟਿਵ ਆ ਰਹੇ ਨੇ ਹੈਗੇ ਨੇ?
पॉजिटिव सर मतलब आ रहे नहीं, मतलब हुन वाले टाइम थोड़ा जा कि इंसीडेंस मतलब बढ़ गया है भी, मतलब ज़्यादातर चांसेस है नेगे जिदा कि केस की है पॉजिटिव आ रहे हैं। बाकी मतलब अलग अलग इंस्टीट्यूट्स के जितों भी कॉल वगैरह आती है अलग अलग सब सेंटर लैवल से भी मतलब जी वैक्सीनेशन है कोविड 19 की करवाई जा रही है भी ताकि इस महामारी रोकया जा सके। सर वैक्सीन तो हम सा टारगेट यही है भी जिथे भी असं जाने भी सारे लोग पिंड के करवा असी ज़्यादा तो ज़्यादा वैक्सीन कर रहे हैं, लोग मोटीवेट भी हो रहे हैं इस चीज़ के लिए तो वो असी मतलब कर। बिल्कुल ये सन डॉक्टर जिन्होंने दसिया कि लगातार करोना टैसटिंग वाली उच्च वाधा किया गया, टैसट किए जा रहे हैं, ना लोगों को करोना वैक्सीन लिए भी जिहड़ा मोटीवेट किया रहा, जागरूक किया जा रहा ता जो लोग इस भयानक बीमारी तो बच सकन। देश भर के करोना करके हालात लगातार बेकाबू हो रहे ने, LNJP के बाहर दी तस्वीर ने लगातार जड़ा है करोना के केस बढ़ते जा रहे हैं और दिल्ली दी सड़कों का आलम यह है कि तमाम सड़कों के उत्ते वड्डी गिणती च एंबूलेंसा जड़ियां ने दौड़दियां हुई नज़र आ जाएगियां। और इस वेले की जेकर गल करिए LNJP के बाहर दी तस्वीर ने जिथे लगातार जड़ा है वो करोना के मरीज जड़े ने सामने आ रहे हैं। 24 घंटिया के आंकड़िया के जड़ा 295,000 तो वध करोना के केस देश भर के दे सामने आए और 2,000 तो वध जड़िया मौतां जड़िया ने दर्ज कीतियां गईयां और लगातार बैड की कमी जड़ी है वह सामने आ रही है, ICU वेंटीलेटर्स की कमी सामने आ रही है, लोगों जड़ा है बहुत ज़्यादा दिक्कतों का सामना करना पै रहा है और ऑक्सीजन की कमी जड़ी है सब तो वड्डी समस्या इस वेले जिहड़ी बनी हुई है। इस वेले तुहानू एक कार की तस्वीर दिखा दईए कि ऑक्सीजन लगा के मरीज जिहड़ा इस वेले गड्डी दे विच इंतजार कर रहा क्योंकि बैड्स की कमी जिहड़ी है वह लगातार बनी हुई है, बैड जिहड़े ने मरीजां नू नहीं मिल पा रहे और मरीज जिहड़े ने इस वेले गड्डियां दे विच बैठ के जिहड़े ने वह तमाम समस्यावां जिहड़ियां ने वह झेल रहे हैं। हालांकि ऑक्सीजन इस पेशेंट नू लगी हुई है और जिहड़ा है LNJP के बाहर मरीज जिहड़ा इस वेले गड्डी दे विच साफ तौर पर नज़र आ रहा है और बैड की कमी करके जिहड़ा है दाखला जिहड़ा हॉस्पिटल दे विच नहीं हो पा रहा। और दिल्ली की जेकर गल की जाए तो लगभग 29,000 जिहड़े ने मामले दिल्ली दे विच पिछले 24 घंटिया के दरमियान सामने आए और 200 तो वध मौतां जिहड़ियां ने वो दर्ज कीतियां गईयां। इस वेले मरीज परिवार के नाल गड्डी च बैठा है और ऑक्सीजन उसनू लगी हुई है पर बैड की कमी करके जिहड़ा है वो दाखला नहीं हो पा रहा, परिवार वाले परेशान ने, लगातार फोन के उत्ते जिहड़ा डॉक्टरां दे नाल गल कर रहे हैं, अंदर हॉस्पिटल दे नाल संपर्क कर रहे हैं पर हालात ये ने कि एडी सीरीयस कंडीशन के बावजूद भी जिहड़ा है मरीज़ नू वो दाखला नहीं मिल रहा। एंबूलेंस के सायरन दिल्ली दीयां वख-वख सड़कां दे उत्ते साफ तौर पर जिहड़े ने वो सुने जा सकते हैं और जो आलम है बेकाबू आलम इस वेले करोना का वो नज़र आ रहा है।